ਪੇਪਰ ਫੜ ਕੇ ਦੇ ਛੋਟਾ ਛੋਟਾ ਹਾਂਜੀ ਜ਼ਰੂਰ ਚੈਟ ਪਰਸਨ ਔਰ ਕਾਲ ਪਰਸਨ ਚੈਟ ਪਰਸਨ ਕਿੰਨੇ ਵਜੇ ਤੱਕ ਜਦੋਂ ਤੱਕ ਮੈਨੂੰ ਨੀਂਦ ਨਾ ਆਵੇ ਕਿੰਨੇ ਵਜੇ ਆ ਜਾਂਦੀ ਹੈ ਉਹ ਟਾਈਮ ਡਿਪੈਂਡ ਕਰਦਾ ਕੋਈ ਬਾਇਓਪਿਕ ਕਰਨਾ ਚਾਹੇ ਪਲਵੇ ਆਪਣੀ ਖੁਦ ਦੀ ਜੋ ਤੇ ਕੈਰੈਕਟਰ ਕਿਹੜੇ ਹੋਣਗੇ ਆਪਣੀ ਅੱਛਾ ਆਪਣੇ ਆਪ ਹੀ ਕਰੋਗੇ ਮੈਂ ਆਪਣੀ ਆਪ ਹੀ ਕਰੂੰਗੀ ਮੇਰੀ ਲਾਈਫ 'ਚ ਵੀ ਬੜਾ ਕੁਝ ਇੰਟਰਸਟਿੰਗ ਹੋਇਆ ਆ ਓਕੇ ਲਵ ਮੈਰਿਜ ਅਰੇਂਜ ਮੈਰਿਜ ਔਰ ਭੱਜ ਕੇ ਮੈਰਿਜ ਲਵ ਮੈਰਿਜ ਮਤਲਬ ਭੱਜ ਕੇ ਨਹੀਂ ਬਿਨਾਂ ਭੱਜੇ ਵਿਦ ਫੈਮਿਲੀ ਕਰਦਾ ਨੂੰ ਬਣਾ ਕੇ ਠੀਕ ਹੈ ਜੀ ਮੂਵੀਜ਼ ਔਰ ਸੀਰੀਅਲਸ ਇੰਡੀਅਨ ਮੂਵੀਜ਼ ਪਾਕਿਸਤਾਨੀ ਸੀਰੀਅਲਸ ਪਾਕਿਸਤਾਨੀ ਸੀਰੀਅਲ ਕਿ ਹੁੰਦੇ ਹਾਂਜੀ ਡਰਾਮਾ ਪਾਕਿਸਤਾਨੀ ਡਰਾਮਾਸ ਬਹੁਤ ਵਧੀਆ ਵਧੀਆ ਹੁੰਦੇ ਅੱਛਾ ਵਾਲੇ ਠੀਕ ਹੈ ਖੁਦਾ ਇਸ਼ਕ ਔਰ ਮੁਹੱਬਤ ਵਾਲਾ ਵੀ ਸੀ ਇੱਕ ਠੀਕ ਹੈ ਆਟੋ ਔਰ ਕੈਬ ऑटो यू लव ऑटो यस बॉलीवुड और बॉलीवुड बॉलीवुड इंडियन वियर और वेस्टर्न वियर इंडियन वियर चाइल्डहुड या जवानी फेवरेट फेस कड़ा सी लाइफ चाइल्डहुड ते जवानी दे विचला जेड़ा हुंदा ना फेस वो केड़ा हुंदा सन मैं लो दसो बड़ा अपा हो तो बात आई डोंट नो सेंस जो तो अपा बंदा बच्चा भी नहीं हुंदा ते बड़ा भी नहीं हुंदा ओ वाली है जेड़ी टीनेज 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 अच्छा एक फिल्म जेड़ा देख के लगा होवे के मैं भी इदे विच हुंदी ये जवानी है दीवानी आज प्रेम की गजब कहानी जे के मुंडा के सीधा प्रपोज कर देवे नु हां या ना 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 मतलब ना नहीं करूंगे नु ना अच्छा ना सीधा की प्रपोज की हुंदा मतलब कोई कहे भी ना भी चेष्टा तुझे मेरे बहुत पसंद आ आई लव यू एवे किवें पसंद आ जे बंदा जानदा नहीं जे गल बात नहीं हुई ता की पसंद आ अच्छा जान के प्रपोज करे तन्नू ठीक है ते तन्नू इंप्रेस किस चीज नाल कीता जा सकदा काइंडनेस वधिया नेचर होवे सुपीरियोरिटी कॉम्प्लेक्स ना होवे कईयां च बहुत हुंदा कि मैं ही मैं दसो वेलो तुसी ए रैपिड फायर दा तुसी स्लो फायर बना दो कि मैं ही मैं आ ओ नहीं होना चाहिदा ओ ना होवे नहीं काइंड मतलब तन्नू कदे मतलब जे किसे दे पैसे डग के चक के फड़ा देवे दिल ना चंगा हो दिल ना चंगा होवे ਕਿ ਮਤਲਬ ਦਿਲ 'ਚ ਚੋਰ ਨਹੀਂ ਹੋਣਾ ਚਾਹੀਦਾ ਕਿਹੜੀ ਚੀਜ਼ ਆ ਜਿਹੜੀ ਤੁਹਾਨੂੰ ਇੱਕਦਮ ਹਸਾ ਸਕਦੀ ਤੁਸੀਂ ਜਿੰਨੇ ਮਰਜ਼ੀ ਉਦਾਸ ਹੋਵੋ ਆਪਣੀ ਆਪ ਦੀਆਂ ਹੀ ਹਰਕਤਾਂ ਮੇਰੇ 'ਚ ਬਹੁਤ ਬਚਪਨ ਹੈ ਤੇ ਲਾਸਟ ਟਾਈਮ ਰੋਏ ਕਦੋਂ ਪਿਛਲੇ ਹਫਤੇ ਸ਼ਾਇਦ ਕਿਸ ਗੱਲੋਂ ਉਹ ਨਹੀਂ ਯਾਦ ਪਹਿਲੀ ਵਾਰ ਦਿਲ ਟੁੱਟਿਆ ਨਹੀਂ ਨਹੀਂ ਦਿਲ ਟੁੱਟਿਆ ਦਿਲ ਜਲਦੀ ਟੁੱਟਿਆ ਮੈਂ ਖੁਸ਼ੀ 'ਚ ਵੀ ਰੋ ਪੈਂਦੀ ਆ ਜੇ ਮੈਂ ਕਦੇ ਮੈਂ ਜਿਵੇਂ ਮੈਂ ਸੋਚਦੀ ਆ ਨਾ ਕਿ ਕਿੰਨੀਆਂ ਬਲੇਸਿੰਗਸ ਨੇ ਹਨਾ ਤੇ ਉਹ ਸੋਚ ਕੇ ਵੀ ਮੈਨੂੰ ਰੋਣਾ ਆ ਜਾਂਦਾ ਇੱਕ ਸਵਾਲ ਆਇਆ ਸਾਡੇ ਕੋਲ ਕਹਿੰਦੇ ਲਾਸਟ ਬ੍ਰੇਕਅਪ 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 ਰੁਕਅਪ ਨਹੀਂ ਹੁੰਦੇ ਮੇਰੇ ਪੱਲਵੀ ਦੇ ਹੋਏ ਆ ਪੱਲਵੀ ਦਾ ਤਾਂ ਤੁਹਾਨੂੰ ਪਤਾ ਹੀ ਹੈ ਹੁਣ ਵਿਚਾਰੀ ਬ੍ਰੇਕਅਪ ਕਿੰਨੀ ਸਿਆਣੀ ਕੁੜੀ ਦੇਖੋ ਜਵਾਬ ਕੀ ਸਾਨੂੰ ਦਿੰਦਾ ਨਮਕੀਨ ਔਰ ਮਿੱਠਾ ਮਿੱਠਾ ਮਿੱਠੇ ਚ ਸਪੌਂਜੀ ਰਸਗੁੱਲਾ ਹੈ ਮੈਟਰੂ ਸਪੌਂਜੀ ਰਸਗੁੱਲਾ ਆ ਦੇ ਲੈ ਮੈਨੂੰ ਪਤਾ ਸੀ ਕਿਸ ਨਾਲ ਕੰਮ ਕਰਨਾ ਚਾਹੂੰਗੇ ਆਨ ਆਲ ਟਾਈਮ ਚ ਇੰਡਸਟਰੀ ਚ ਦਿਲਜੀਤ ਦਸਾਂਝ ਮੈਨੂੰ ਤੁਸੀਂ ਰੋਟੀਆਂ ਕਿੰਨੀਆਂ ਖਾ ਜਾਂਦੇ ਹੋ ਜੀ ਇੱਕ ਟਾਈਮ ਔਰ ਡਿਪੈਂਡ ਕਰਦਾ ਸਬਜ਼ੀ ਤੇ ਜੇ ਮੈਨੂੰ ਸਬਜ਼ੀ ਵਧੀਆ ਲੱਗਦੀ ਆ ਤਾਂ ਮੈਂ ਤਿੰਨ ਖਾ ਸਕਦੀ ਆ ਮੈਕਸਿਮਮ ਤੇ ਜੇ ਮੈਨੂੰ ਵਧੀਆ ਨਹੀਂ ਲੱਗਦੀ ਫਿਰ ਮੈਂ ਅੱਧੀ ਕੀ ਖਾ ਲੈਂਦੀ ਸਬਜ਼ੀਆਂ ਕਿਹੜੇ ਕਿਹੜੇ ਵਧੀਆ ਲੱਗਦੀਆਂ ਮੈਨੂੰ ਰਾਜਮਾ ਬਹੁਤ ਵਧੀਆ ਲੱਗਦੇ ਆ ਮੈਨੂੰ ਕਾਲੀ ਦਾਲ ਬਹੁਤ ਵਧੀਆ ਲੱਗਦੀ ਆ ਮੈਨੂੰ ਪਿੰਡੀਆਂ ਵੀ ਬਹੁਤ ਵਧੀਆ ਲੱਗਦੀਆਂ ਤੇ ਇਹਨਾਂ ਚ ਬਣਾਉਣਾ ਕੀ ਕੀ ਆਉਂਦਾ ਸਵਾਲ ਤਾਂ ਇਹ ਆ ਇਹਨਾਂ ਚ ਬਣਾਉਣਾ ਕੀ ਕੀ ਆਉਂਦਾ ਆ ਰੋਟੀ ਵਿਆਹ ਅੱਜ ਤੋਂ ਕਿੰਨੇ ਸਾਲ ਬਾਅਦ 5 ਜਾਂ 6 ਸਾਲ ਬਾਅਦ ਮਤਲਬ 31 ਸਾਲ ਦੀ ਉਮਰ ਚ ਚਲ ਠੀਕ ਆ ਫੇਵਰਿਟ ਮੂਵੀ ਜੋ ਬਾਰ-ਬਾਰ ਦੇਖਣਾ ਚਾਹ ਅਜੇ ਪ੍ਰੇਮ ਕੀ ਗਜਬ ਕਹਾਣੀ ਇੱਕ ਚੀਜ਼ ਜਿਹੜੀ ਆਪਣੇ ਪੇਰੈਂਟਸ ਨੂੰ ਗਿਫਟ ਕਰਨਾ ਚਾਹੁੰਗੇ ਬਹੁਤ ਕੁਝ ਇੱਕ ਨਹੀਂ ਹੈਗੀ ਬਹੁਤ ਦੱਸ ਦੋ ਬਸ ਖੁਸ਼ੀਆਂ ਬਹੁਤ ਜ਼ਿਆਦਾ ਖੁਸ਼ੀਆਂ ਨਹੀਂ ਤੁਸੀਂ ਇੱਕ ਚੀਜ਼ ਉਹ ਦੱਸੋ ਮਤਲਬ ਮਟੀਰੀਅਲਿਸਟਿਕ ਚੀਜ਼ ਦੱਸੋ ਮਟੀਰੀਅਲਿਸਟਿਕ ਚੀਜ਼ ਆਈ ਵੁੱਡ ਲਾਈਕ ਟੂ ਗਿਫਟ ਕਾਰ ਜਾਂ ਬੰਗਲੋ ਆਪਣੇ ਪਾਰਟਨਰਸ ਚ ਕਿਹੜੀਆਂ ਪੰਜ ਕੁਆਲਿਟੀਆਂ ਦੇਖੋਗੇ ਲਾਇਲਟੀ ਅੰਡਰਸਟੈਂਡਿੰਗ ਕੇਅਰਿੰਗ ਮੈਨੂੰ ਲੱਗਦਾ ਇਸ ਪਲੈਨਟ ਤੇ ਮਿਲਦੀਆਂ ਨਹੀਂ ਹੁਣ ਇਦਾਂ ਦੀਆਂ ਕੁਆਲਿਟੀਆਂ ਤੁਸੀਂ ਕੁਆਰੇ ਮਰੋਗੇ ਪੈਸਾ ਜਾਂ ਪਿਆਰ ਜਿਨ੍ਹਾਂ ਨਾਲ ਪਿਆਰ ਹੋਇਆ ਉਹਨਾਂ ਨਾਲ ਪੈਸੇ ਕਮਾਉਣੇ ਮਤਲਬ ਕਿ ਮਿਲ ਕੇ ਅਮੀਰ ਹੋ ਗੱਲ ਇੱਥੇ ਮਤਲਬ ਕਿ ਪੈਸਾ ਇਹ ਵੀ ਕਮਾਈ ਕਮਾਈ ਜਾਂਦੇ ਹੈ ਗੱਲ ਨਹੀਂ ਕਿਉਂ ਜੇ ਕਿਸੇ ਕੋਲ ਪੈਸਾ ਨਹੀਂ ਹੈਗਾ ਉਹਨੂੰ ਛੱਡਣਾ ਨਹੀਂ ਚਾਹੀਦਾ ਉਹਨੂੰ ਮੋਟੀਵੇਟ ਕਰੋ ਪਰ ਬੰਦਾ ਵੀ ਅੱਗੇ ਇਦਾਂ ਹੋਣਾ ਚਾਹੀਦਾ ਉਹ ਵੀ ਲਾਪਰਵਾਹੀ ਹੋਣਾ ਚਾਹੀਦਾ ਸਲੀਪਿੰਗ ਔਰ ਟਰੈਵਲਿੰਗ ਸਲੀਪਿੰਗ ਵਾਈਲ ਟਰੈਵਲਿੰਗ ਆ ਗੱਡੀ ਜਿਸ ਰਾਣਾ ਨਹੀਂ ਮਿਲਦਾ ਯਾਰ ਬਹੁਤ ਔਖੇ ਹੁੰਦੇ ਆ ਘਰੋਂ ਲਿਆਣਾ ਪੈਂਦਾ ਮੇਰਾ ਹਮੇਸ਼ਾ ਦਾ ਹੈ ਆਪਾਂ ਕਿਤੇ ਵੀ ਘੁੰਮਣ ਜਾਂਦੇ ਆ ਨਾ ਮੈਂ ਰਾਤ ਚ ਸੋ ਜਾਂਦੀ ਹਾਂ ਤੇ ਲਾਸਟ ਵਿੱਚ ਸਾਨੂੰ ਉਹ ਵਾਲਾ ਐਕਸਪ੍ਰੈਸ਼ਨ ਚਾਹੀਦਾ ਜਦੋਂ ਤੁਹਾਨੂੰ ਕਰਮਾ ਤੇ ਨਿਵਲ ਛੱਡੇ ਗਏ ਸੀ ਉੱਥੇ ਆਪਾਂ ਤੁਹਾਡਾ ਰੈਪਿਡ ਰਾਈਡ ਕਰ ਲਾਂਗੇ ਵੈਰੀ ਗੁੱਡ ਤੇ ਇਸੇ ਕਰਕੇ ਇਸ ਕੁੜੀ ਨੂੰ ਕਹਿੰਦੇ ਆ ਵੈਰੀ ਕਿਊਟ ਇਹ ਸਗਾ ਸਾਡਾ ਚੇਸਟ ਆਫ ਪਲਵੀ ਦੇ ਨਾਲ ਰੈਪਿਡ ਫਾਇਰ ਤੁਹਾਨੂੰ ਕਿਹੜਾ ਸਵਾਲ ਵਧੀਆ ਲੱਗਾ ਤੇ ਕਿਹੜੇ ਸਵਾਲ ਚ ਲੱਗਾ ਤੁਹਾਨੂੰ ਕਿ ਪਲਵੀ ਝੂਠ ਬੋਲ ਰਹੀ ਹੈ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਸਤਿ ਸ਼੍ਰੀ ਅਕਾਲ